न्यूज 18 ते राजा वड़िंग दे वलो एक बड़ा बयान, एक बड़ी स्टेटमेंट दित्ती गई है। राजा वड़िंग ने किया है कि सुखबीर सिंह बादल ते सिंह साहिबाना दे जो आदेश ने ओ स्क्रिप्टेड ने। ते एमपी राजा वड़िंग दे वलो एक बड़ा बयान, बड़ी स्टेटमेंट दित्ती गई है। राजा वड़िंग ने किया है कि सुखबीर सिंह बादल ते सिंह साहिबाना दे जो आदेश ने ओ स्क्रिप्टेड ने। जिक्र जो है कि अकाली दल सुधार लहर दे वलो सुखबीर सिंह बादल दे पूरे मामले शिकायत जो है वो दर्ज करवाई गई सी। हालांकि 30 अगस्त नू पंच सिंह साहिबाना दे वलों अकाल तख्त साहब तो सुखबीर सिंह बादल नू तनखाइया करार दिता गया सी, पर उस तो बाद सिंह साहिबाना दे वलों मीटिंग नहीं सद्दी गई। सुखबीर सिंह बादल ते कोई भी फैसला नहीं लिया गया। ते हुण न्यूज 18 ते राजा वड़िंग दा इस बाबत एक वड्डा बयान स्टेटमेंट सामने आई है। राजा वड़िंग दा कहना है कि सुखबीर सिंह बादल ते सिंह साहिबाना दे जो आदेश ने ओ स्क्रिप्टेड ने। ते वड्डा बयान कितना किते राजा वड़िंग देंदे होए नजर आ रहे ने। सुखबीर सिंह बादल दे जो है कि तनखाइया उन्हां नूं करार दित्ता गया है। हालांकि तमाम जो है ओ जो है शिकायत दर्ज करवाई गई सी सुधार लहर दे वलों। 4 शिकायतां दर्ज करवाई गई सी सुखबीर सिंह बादल दे तहत। जो अकाली दल सुधार लहर है ओ सिंह साहिबाना दे सामने पेश होया सी। इसे उचाले मांग पत्र उन्हां नूं दित्ता गया सी। सुखबीर सिंह बादल नूं प्रधानगी तों लांबे करन दी वी मांग उन्हां दे वलों जो है कीती गई सी। इस तमाम मुद्दे ते मसले ते सिंह साहिबाना दे वलों सुखबीर सिंह बादल नूं तलब कीता सी। हालांकि 15 दिनां दे अंदर अंदर ही स्पष्टीकरण मंगन दे लई कहा गया सी। सुखबीर सिंह बादल हालांकि उत्थे पेश होए वी सी, अपना स्पष्टीकरण लिखती तौर ते उन्हां दे वलों दित्ता वी गया सी। ते उस तों बाद सिंह साहिबाना दे वलों अकाल तख्त साहब दी फसील तों सुखबीर सिंह बादल नूं तनखाइया करार दित्ता सी, जिस नूं लैके हुण जो है सुखबीर सिंह बादल ते एमपी राजा वड़िंग दे वलों एक वड्डा बयान स्टेटमेंट दित्ती गई है। राजा वड़िंग दा कहना है कि सुखबीर सिंह बादल ते सिंह साहिबाना दे आदेश स्क्रिप्टेड। कर दी है, मैं बेनती कर दी है बादल परिवार नूं, मैं सुखबीर वीर जी नूं ते साडे भैन जी नूं हरसिमरत कौर जी नूं, साडे बीबा जी है सत्कारयोग है, मेरे तो उम्र च वी वड्डे ने, मैं बेनती करती हूँ कि बाई जी चोन आके जरूर लड़िया जे, प्लीज़ चोन जरूर लड़िया जे। वेखो जित्तां हारां बनिया आई हैं, पंजाब दे लोगों ने तुहानूं बहुत कुछ बख्शिया है, बड़ियां राजगद्दियां बख्शियां, बड़ा मान सम्मान बख्शिया है। मैं बड़े सत्कार पूर्वक परिवार नूं बेनती करदी हां कि तुहाडे कोल अकाली दल दी प्रधानगी है, मैदान छड के भज ना जाया जे। सुखबीर बादल तां नहीं लड़ पाणगे, तां अकाल तख्त साहब ने इजाजत नहीं दित्ती। अकाल तख्त किने नहीं इजाजत दित्ती, कौन है प्रधान? अज अचनचेत एक दिन पहला अकाल तख्त साहब का असी सन्मान कर रहे हैं, लेकिन अकाल तख्त साहब के जिहड़े फरमान जारी करते हैं लोग, वो सुखबीर बादल के लोग ने। अकाल तख्त का सन्मान है, लेकिन अकाल तख्त के जिहड़े लोग फरमान जारी करते हैं वो सुखबीर सिंह बादल है। वो उत्थे वैसे ही जो मर्जी तय कर लेंगे ने। उन्होंने कहा कि हुण ऑल ऑफ सडन तुसीं ये लिखते हो कि असी सुखबीर सिंह बादल तनखाइया कोई होर तो नहीं करार, सुखबीर सिंह बादल करार है। हरसिमरत जी को लड़ा दो, मजीठा साहब को लड़ा दो, तुसी चारे। मेरे कहने का मतलब है अकाली दल का प्रधान जां तुसी शरेआम कह दो यार असी लोगों नूं हुण बेवकूफ बना रहे, असी इकट्ठे हाँ, असी मनप्रीत बादल के खिलाफ नहीं लड़ांगे चुनाव। मेरी प्रॉब्लम बादल्स ना नहीं है, मेरी प्रॉब्लम यह है कि मैं बादल्स दीआं जिहड़ियां चलाकियां है वो उजागर करन लग पिआ। ये काम नहीं चलेगा, 100% स्क्रिप्टेड। तुहानू नहीं लगता शुक्ला जी, तुहानू दस्सो, दिल ते हथ रख के दस्सो कि स्क्रिप्टेड नहीं है। तुसी दिल ते हथ रख के कह दिओ कि स्क्रिप्टेड नहीं है स्टोरी, कि बादल परिवार, मैं तो कहना कि लड़ना चाहिए उन्होंने। गिद्दड़बा इत्थे वड्डे वड्डे पोस्टर लाए, इत्थे सुखबीर मैडम नूं हरसिमरत कौर नूं चार्ज लाता, ऑल ऑफ सडन जदों वेख्या मामला सारा दोनों की सैटिंग हुई कि यार तुहाडा भी बुरा हाल होगा, मेरा भी बुरा हाल होगा, आप ऐ करिए कट्ठे रहिए, कुछ ना कुछ साड़ी जिंदगी जमानत जब्त होने तो शायद बच जाए। सो ये प्लानिंग दे अधीन होया ब्रदर सारा कुछ, एंड अज दे नहीं। बादल साहब तो इस गल दे माहिर ने, बादल परिवार सेटिंग करने वास्ते। बेनती कर दी हैं, मैं बेनती कर दी हैं बादल परिवार नूं, मैं सुखबीर वीर जी नूं ते साडे भैन जी नूं हरसिमरत कौर जी नूं, साडे बीबा जी सत्कारयोग है, मेरे तो उम्र च वी वड्डे ने, मैं बेनती करती हूँ कि बाई जी चोन आके जरूर लड़िया जे, प्लीज़ चोन जरूर लड़िया जे। वेखो जित्तां हारां बनियां आई हैं, पंजाब दे लोगों ने तुहानूं बहुत कुछ बख्शिया है, बड़ियां राजगद्दियां बख्शियां, बड़ा मान सम्मान बख्शिया है। मैं बड़े सत्कार पूर्वक
परिवार नूं बेनती करदी है कि तुहाडे कोल अकाली दल दी प्रधानगी है, मैदान छड्ड के भज ना जाया जी। सुखबीर बादल तां नहीं लड़ पाणगे, उह तां अकाल तख्त साहिब ने इजाजत नहीं दित्ती। हां, अकाल तख्त किने नहीं इजाजत दित्ती, कौन है प्रधान? अज अचनचेत एक दिन पहला अकाल तख्त साहिब दा असी सम्मान कर रहे हैं, लेकिन अकाल तख्त साहिब ते जिहड़े फरमान जारी करदे ने लोग, सुखबीर बादल दे लोग ने। अकाल तख्त दा सम्मान है, लेकिन अकाल तख्त ते जिहड़े लोग फरमान जारी करदे ने ਉਹ ਸੁਖਬੀਰ ਸਿੰਘ ਬਾਦਲ ਹੈ। ਉਹ ਉੱਥੇ ਵੈਸੇ ਹੀ ਜੋ ਮਰਜ਼ੀ ਤੈਅ ਕਰ ਲੈਂਦੇ ਨੇ। ਉਹਨਾਂ ਨੇ ਕਿਹਾ ਕਿ ਹੁਣ ਆਲ ਆਫ ਸਡਨ ਤੁਸੀਂ ਇਹ ਲਿਖਦੇ ਹੋ ਕਿ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆਂ ਕੋਈ ਹੋਰ ਤਾਂ ਨਹੀਂ ਕਰਾਰ, ਸੁਖਬੀਰ ਸਿੰਘ ਬਾਦਲ ਕਰਾਰ ਹੈ, ਹਰਸਿਮਰਤ ਜੀ ਨੂੰ ਲੜਾ ਦਿਓ, ਮਜੀਠਾ ਸਾਹਿਬ ਨੂੰ ਲੜਾ ਦਿਓ, ਤੁਸੀਂ ਚਾਰੇ। ਮੇਰੇ ਕਹਿਣ ਦਾ ਮਤਲਬ ਹੈ ਅਕਾਲੀ ਦਲ ਦਾ ਪ੍ਰਧਾਨ, ਜਾਂ ਤੁਸੀਂ ਸ਼ਰੇਆਮ ਕਹਿ ਦਿਓ ਯਾਰ ਅਸੀਂ ਲੋਕਾਂ ਨੂੰ ਹੁਣ ਬੇਵਕੂ ਬਣਾ ਰਹੇ, ਅਸੀਂ ਇਕੱਠੇ ਹਾਂ, ਅਸੀਂ ਮਨਪ੍ਰੀਤ ਬਾਦਲ ਦੇ ਖਿਲਾਫ ਨਹੀਂ ਲੜਾਂਗੇ ਚੁਣਾਵ। ਮੇਰੀ ਪ੍ਰੋਬਲਮ ਬਾਦਲਸ ਨਾਲ ਨਹੀਂ ਹੈ, ਮੇਰੀ ਪ੍ਰੋਬਲਮ ਇਹ ਹੈ ਕਿ ਮੈਂ ਬਾਦਲਸ ਦੀਆਂ ਜਿਹੜੀਆਂ ਚਲਾਕੀਆਂ ਹੈ ਉਹ ਉਜਾਗਰ ਕਰਨ ਲੱਗ ਪਿਆ। ਇਹ ਕੰਮ ਨਹੀਂ ਚੱਲੇਗਾ, 100% ਸਕ੍ਰਿਪਟਡ। ਤੁਹਾਨੂੰ ਨਹੀਂ ਲੱਗਦਾ ਸ਼ੁਕਲਾ ਜੀ, ਤੁਹਾਨੂੰ ਦੱਸ ਦਿਓ, ਦਿਲ ਤੇ ਹੱਥ ਰੱਖ ਕੇ ਦੱਸ ਦਿਓ ਕਿ ਸਕ੍ਰਿਪਟਡ ਨਹੀਂ ਹੈ। ਤੁਸੀਂ ਦਿਲ ਤੇ ਹੱਥ ਰੱਖ ਕੇ ਕਹਿ ਦਿਓ ਕਿ ਸਕ੍ਰਿਪਟਡ ਨਹੀਂ ਹੈ ਸਟੋਰੀ, ਕਿ ਬਾਦਲ ਪਰਿਵਾਰ, ਮੈਂ ਤਾਂ ਕਹਿੰਦਾ ਕਿ ਲੜਨਾ ਚਾਹੀਦਾ ਉਹਨਾਂ ਨੂੰ। ਗਿੱਦੜਬਾ ਇੱਥੇ ਵੱਡੇ ਵੱਡੇ ਪੋਸਟਰ ਲਾਏ, ਇੱਥੇ ਸੁਖਬੀਰ ਮੈਡਮ ਨੂੰ ਹਰਸਿਮਰਤ ਕੌਰ ਨੂੰ ਇੰਚਾਰਜ ਲਾਤਾ। ਆਲ ਆਫ ਸਡਨ ਜਦੋਂ ਵੇਖਿਆ ਮਾਮਲਾ ਸਾਰਾ, ਦੋਨਾਂ ਦੀ ਸੈਟਿੰਗ ਹੋਈ ਕਿ ਯਾਰ ਤੁਹਾਡਾ ਵੀ ਬੁਰਾ ਹਾਲ ਹੋਊਗਾ, ਮੇਰਾ ਵੀ ਬੁਰਾ ਹਾਲ ਹੋਊਗਾ, ਆਪਾਂ ਐਂ ਕਰੀਏ ਇਕੱਠੇ ਰਹੀਏ, ਕੁਝ ਨਾ ਕੁਝ ਸਾਡੀ ਜ਼ਿੰਦਗੀ ਜ਼ਮਾਨਤ ਜ਼ਬਤ ਹੋਣ ਤੋਂ ਸ਼ਾਇਦ ਬਚ ਜਾਵੇ। ਸੋ ਇਹ ਪਲੈਨਿੰਗ ਦੇ ਅਧੀਨ ਹੋਇਆ ਬ੍ਰਦਰ ਸਾਰਾ ਕੁਛ। ਐਂਡ ਅੱਜ ਦੇ ਨਹੀਂ, ਬਾਦਲ ਸਾਹਿਬ ਤਾਂ ਇਸ ਗੱਲ ਦੇ ਮਾਹਿਰ ਨੇ, ਬਾਦਲ ਪਰਿਵਾਰ ਸੈਟਿੰਗ ਕਰਨ ਦੇ ਵਾਸਤੇ। ਮੇਰਾ ਮੇਰੇ ਸਹਿਯੋਗੀ ਗੌਰਵ ਸ਼ੁਕਲਾ ਫੋਨ ਲਾਈਨ 'ਤੇ ਜੁੜੇ ਹੋਏ ਨੇ। ਗੌਰਵ, ਐਮ ਪੀ ਰਾਜਾ ਵੜਿੰਗ ਦੇ ਵੱਲੋਂ ਇੱਕ ਵੱਡਾ ਬਿਆਨ, ਵੱਡੀ ਸਟੇਟਮੈਂਟ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਫਰਮਾਨ ਜਾਰੀ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਦੇ ਹੀ ਲੋਕ ਨੇ। ਦੇਖੋ, ਇਸ ਤਰੀਕੇ ਦੇ ਐਲੀਗੇਸ਼ਨ ਪਹਿਲਾਂ ਵੀ ਸਰਜੋਤ ਲੱਗਦੇ ਰਹੇ ਨੇ, ਕਿਉਂਕਿ ਜਿਸ ਤਰੀਕੇ ਨਾਲ ਐਸੀ ਕੀਤੀ ਆ ਫਿਰ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਲੈ ਕੇ ਐਲੀਗੇਸ਼ਨ ਲੱਗਦੇ ਨੇ। ਪਰ ਦੇਖੋ, ਟਾਈਮਿੰਗ ਕਿਸ ਤਰੀਕੇ ਦੀ ਹੈ, ਟਾਈਮਿੰਗ ਦੋ ਪੁਆਇੰਟ ਨੇ। ਇੱਕ ਤਾਂ ਇਲੈਕਸ਼ਨ ਹੈ ਇਸ ਸਮੇਂ ਗਿੱਦੜਬਾਹਾ ਦੇ ਸਣੇ 4 ਸੀਟਾਂ ਦੇ ਉੱਤੇ, ਦੂਜਾ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਹੈ ਥੋੜ੍ਹੀ ਦੇਰ ਬਾਅਦ। ਉਸ ਤੋਂ ਪਹਿਲਾਂ ਇੱਕ ਤਰੀਕੇ ਨਾਲ ਡਾਇਰੈਕਟਲੀ ਵੜਿੰਗ ਪਰਿਵਾਰ ਚੈਲੰਜ ਕਰ ਰਿਹਾ ਅਕਾਲੀ ਦਲ ਨੂੰ ਕਿ ਤੁਸੀਂ ਇਲੈਕਸ਼ਨ ਜ਼ਰੂਰ ਲੜਿਓ। ਹੁਣ ਪੁਆਇੰਟ ਇਸ ਦੇ ਪਿੱਛੇ ਇਹ ਵੀ ਹੈ ਕਿ ਆਖਿਰ ਕਿਉਂ ਇਸ ਤਰੀਕੇ ਨਾਲ ਹੈ। ਦੇਖੋ, ਗੱਲ ਇਹ ਹੈ ਕਿ ਗਿੱਦੜਬਾਹਾ ਦੇ ਵਿੱਚ ਮੁਕਾਬਲਾ ਤਾਂ ਫਜ਼ਵਾਂ ਹੋਇਆ ਹੈ, ਉਹ ਚਾਹੇ ਡਿੰਪੀ ਢਿੱਲੋਂ ਹੋਣ, ਮਨਪ੍ਰੀਤ ਬਾਦਲ ਹੋਣ ਜਾਂ ਅੰਮ੍ਰਿਤਾ ਵੜਿੰਗ। ਔਰ ਇਸ ਫਸਵੇਂ ਮੁਕਾਬਲੇ ਦੇ ਵਿੱਚ ਜੇ ਇੱਕ ਹੋਰ ਐਂਟਰੀ ਹੁੰਦੀ ਆ ਅਕਾਲੀ ਦਲ ਦੇ ਲੀਡਰ ਦੀ ਜਾਂ ਅਕਾਲੀ ਦਲ ਦੇ ਕਿਸੇ ਵੱਡੀ ਚਿਹਰੇ ਦੀ, ਤਾਂ ਫਿਰ ਉੱਥੇ ਮੁਕਾਬਲਾ 4 ਕਾਰਨਰ ਬਣ ਸਕਦਾ ਹੈ। ਔਰ ਵੜਿੰਗ ਪਰਿਵਾਰ ਨੂੰ ਵੀ ਲੱਗਦਾ ਹੋ ਸਕਦਾ ਕਿ ਜੇ ਅਕਾਲੀ ਦਲ ਦੀ ਐਂਟਰੀ ਹੁੰਦੀ ਹੈ ਤਾਂ ਉਸਦੇ ਨਾਲ ਫਾਇਦਾ ਕੀ ਹੋਏਗਾ ਕਿ ਵੋਟਾਂ ਵੰਡੀਆਂ ਜਾ ਸਕਦੀਆਂ, ਤਾਂ ਵੋਟਾਂ ਵੰਡੀਆਂ ਗਈਆਂ ਤਾਂ ਫਿਰ ਉਹ ਕਿਸੇ ਪਾਸੇ ਵੀ ਝੁੱਕ ਸਕਦਾ ਹੈ ਕਿ ਮੌਜੂਦਾ ਸਮੇਂ 'ਚ ਜੇਕਰ ਵੋਟਾਂ ਨਹੀਂ ਵੰਡੀਆਂ ਜਾਂਦੀਆਂ ਤਾਂ ਉਹ ਮਨਪ੍ਰੀਤ ਬਾਦਲ ਜਾਂ ਫਿਰ ਡਿੰਪੀ ਢਿੱਲੋਂ ਵਾਲੇ ਪਾਸੇ ਜਾ ਸਕਦੀ ਆ ਅਕਾਲੀ ਦਲ ਦੀ ਵੋਟ। ਜੇ ਫਰਜ਼ ਕਰ ਲਓ ਕਿ ਅਕਾਲੀ ਦਲ ਆਪਣਾ ਉੱਥੇ ਕੋਈ ਕੈਂਡੀਡੇਟ ਨਹੀਂ ਉਤਾਰਦਾ ਜਾਂ ਇਸ ਤਰੀਕੇ ਦਾ ਡਿਸੀਜ਼ਨ ਕੋਈ ਲਿਆ ਜਾਂਦਾ, ਬਹੁਤ ਸਾਰੀਆਂ ਚਰਚਾਵਾਂ ਨੇ ਕਿ ਅਕਾਲੀ ਦਲ ਇਹਨਾਂ ਇਲੈਕਸ਼ਨ ਨੂੰ ਲੈ ਕੇ ਇਹ ਵੀ ਕਹਿ ਸਕਦਾ ਕਿ ਠੀਕ ਹੈ ਅਸੀਂ ਨਹੀਂ ਲੜ ਰਹੇ, ਹਾਲਾਂਕਿ ਇਹ ਵੀ ਹੋ ਸਕਦਾ ਕਿ ਕੁਝ ਬਾਹਰੋਂ ਉਮੀਦਵਾਰ ਲਿਆ ਕੇ ਮੁਕਤਸਰ ਤੋਂ ਉਮੀਦਵਾਰ ਲਿਆ ਕੇ ਗਿੱਦੜਬਾਹਾ ਵਿੱਚ ਉਤਾਰ ਦਿੱਤਾ ਜਾਵੇ। ਇੱਕ ਤਾਂ ਪੁਆਇੰਟ ਇਸ ਦੇ ਵਿੱਚ ਪੂਰਾ ਇਹ ਹੋ ਗਿਆ, ਦੂਜਾ ਇਹ ਹੈ ਕਿ ਦੇਖੋ ਅਕਾਲ ਤਖ਼ਤ ਸਾਹਿਬ ਦੇ ਵੱਲੋਂ ਜਥੇਦਾਰ ਦੇ ਵੱਲੋਂ ਆਦੇਸ਼ ਦੇਣੇ ਕਿ ਵਾਕਈ ਸਕ੍ਰਿਪਟਡ ਸੀ। ਹੁਣ ਰਾਜਾ ਵੜਿੰਗ ਦੇ ਐਂਗਲ ਤੋਂ ਜੇ ਸੋਚਣ ਦੀ ਤੇ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇ, ਰਾਜਾ ਵੜਿੰਗ ਇਹ ਕਹਿ ਰਹੇ ਨੇ ਕਿ ਮਨਪ੍ਰੀਤ ਬਾਦਲ ਦੇ ਲਈ ਸੈਟਿੰਗ ਹੈ, ਮਨਪ੍ਰੀਤ ਬਾਦਲ ਦੇ ਸਾਹਮਣੇ ਬਾਦਲ ਪਰਿਵਾਰ 'ਚ ਕੋਈ ਖੜਨਾ ਨਹੀਂ ਚਾਹੁੰਦਾ ਤੇ ਉਹਨਾਂ ਦੇ ਕੋਲ ਇਸ ਸਮੇਂ ਮੌਕਾ ਸੀਗਾ ਕਿ ਜੇਕਰ ਉਹ ਨਾ ਜਾਂਦੇ ਅਕਾਲ ਤਖ਼ਤ ਸਾਹਿਬ ਜਾਂ ਤਨਖਾਹੀਆਂ ਕਰਾਰ ਨਾ ਦਿੰਦੇ ਹੁੰਦੇ ਤਾਂ ਫਿਰ ਇੱਥੇ ਇਲੈਕਸ਼ਨ ਲੜਨਾ ਪੈਣਾ ਸੀ। ਜੇ ਅੰਦਰੋਂ ਇਹਨਾਂ ਦੀ ਸੈਟਿੰਗ ਹੈ, ਇਸ ਕਰਕੇ ਇਹ ਹੁਣ ਕੋਈ ਨਾ ਕੋਈ ਇਸ ਤਰੀਕੇ ਦੀ ਪਲੈਨਿੰਗ ਬਣਾ ਰਹੇ ਸੀ ਕਿ ਇਹਨਾਂ ਨੇ ਸੋਚਿਆ ਕਿ ਠੀਕ ਹੈ ਜਾ ਕੇ ਅਕਾਲ ਤਖ਼ਤ ਸਾਹਿਬ ਦੇ ਆਦੇਸ਼ ਕਰ ਦੇਣਗੇ ਕਿ ਤੁਸੀਂ ਨਹੀਂ ਇਲੈਕਸ਼ਨ ਲੜ ਸਕਦੇ ਜਾਂ ਕੋਈ ਸਰਗਰਮੀ ਨਹੀਂ ਦਿਖਾ ਸਕਦੇ, ਤਾਂ ਉਸਦਾ ਸਿੱਧਾ ਮਤਲਬ ਹੋਏਗਾ ਕਿ ਜਿਹੜੀ ਸੰਗਤ ਹੈ ਜਾਂ ਵੋਟਰ ਹੈ ਕੋਈ ਕਿੰਤੂ ਪਰੰਤੂ ਨਹੀਂ ਕਰਨਗੇ ਕਿ ਠੀਕ ਹੈ ਜੀ ਅਕਾਲੀ ਦਲ ਦੇ ਪ੍ਰਧਾਨ ਨੂੰ ਆਦੇਸ਼ ਹੋਏ ਕਿ ਅਕਾਲੀ ਦਲ ਦੇ ਪ੍ਰਧਾਨ ਨੇ ਆਦੇਸ਼ ਮੰਨੇ ਨੇ। ਤਾਂ ਉਹਨਾਂ ਨੂੰ ਇਸ ਐਂਗਲ ਤੋਂ ਵੀ ਲੱਗ ਰਿਹਾ ਕਿ ਇਸ ਇਲੈਕਸ਼ਨ ਤੋਂ ਬਚਣ ਦੇ ਲਈ ਰਾਜਾ ਵੜਿੰਗ ਕਹਿੰਦੇ ਨੇ ਕਿ ਮਨਪ੍ਰੀਤ ਬਾਦਲ ਦੇ ਪੱਖ ਦੇ ਵਿੱਚ ਵੋਟਾਂ ਭੁਗਤਾਉਣ ਦੇ ਲਈ ਇਸ ਤਰੀਕੇ ਦੀ ਪੂਰੀ ਸਟ੍ਰੈਟੇਜੀ ਬਣਾਈ ਗਈ ਹੈ। ਤੁਸੀਂ ਦੇਖਿਆ ਹੋਏਗਾ ਕਿ ਕੱਲ ਮਨਪ੍ਰੀਤ ਬਾਦਲ ਦੀ ਆਪਾਂ ਇੱਕ ਇੰਟਰਵਿਊ ਕੀਤੀ, ਮੈਂ ਗਿੱਦੜਬਾਹੇ ਸੀ, ਤੇ ਮਨਪ੍ਰੀਤ ਬਾਦਲ ਕੀ ਕਹਿੰਦੇ ਨੇ, ਮੈਂ ਸੁਖਬੀਰ ਬਾਦਲ ਨੂੰ ਲੈ ਕੇ ਉਹਨਾਂ ਤੋਂ ਸਵਾਲ ਪੁੱਛਿਆ, ਮੈਂ ਕਿਹਾ ਸੁਖਬੀਰ ਬਾਦਲ ਦੇ ਨਾਲ ਕਿਵੇਂ ਹੈ? ਕਹਿੰਦੇ ਨਹੀਂ, ਹੁਣ ਠੀਕ ਹੈ, ਜਿਹੜੀਆਂ ਤਲਕੀਆਂ ਸੀ ਉਹ ਬਾਦਲ ਸਾਹਿਬ ਦੇ ਅਕਾਲ ਚਲਾਣੇ ਤੋਂ ਬਾਅਦ ਖਤਮ ਹੋ ਗਈਆਂ। ਇਹੀ ਗੱਲ ਡਿੰਪੀ ਢਿੱਲੋਂ ਕਹਿੰਦੇ ਹੋਏ ਨਜ਼ਰ ਆਏ ਨੇ।
ਡਿਪਟੀ ਲੋਕ ਕਹਿੰਦੇ ਸੀ ਕਿ ਬਾਦਲ ਤੇ ਮਨਪ੍ਰੀਤ ਬਾਦਲ ਆਪਸ ਦੇ ਵਿੱਚ ਮਿਲੇ ਹੋਏ ਨੇ ਜਾਂ ਫਿਰ ਇਹਨਾਂ ਦੀ ਬਹੁਤ ਘਿਓ ਖਿਚੜੀ ਹੈ ਇਸ ਕਰਕੇ ਮੈਂ ਪਾਰਟੀ ਛੱਡ ਰਿਹਾ ਤਾਂ ਹੁਣ ਕੁੱਲ ਮਿਲਾ ਕੇ ਪੂਰੀ ਪਿਕਚਰ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇ ਡਿਪਟੀ ਢਿੱਲੋਂ ਦੇ ਐਲੀਗੇਸ਼ਨ ਸੁਖਬੀਰ ਬਾਦਲ ਦੇ ਮਨਪ੍ਰੀਤ ਬਾਦਲ ਦੇ ਤੇ ਉਸ ਤੋਂ ਬਾਅਦ ਜਿਹੜੇ ਰਾਜਾ ਵੜਿੰਗ ਨੇ ਉਹਨਾਂ ਦੇ ਐਲੀਗੇਸ਼ਨ ਇਸ ਪੂਰੇ ਆਦੇਸ਼ਾਂ ਨੂੰ ਲੈ ਕੇ ਉਹ ਆਪਣੇ ਆਪ ਕਿਤੇ ਜਾ ਕੇ ਮਿਕਸ ਹੁੰਦੇ ਨੇ ਪਰ ਦੇਖੋ ਇੱਕ ਹੋਰ ਚੀਜ਼ ਬਹੁਤ ਇੰਪੋਰਟੈਂਟ ਹੈ ਕਿ ਜਿਹੜੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਹੁੰਦੇ ਨੇ ਉਹਨਾਂ ਕਿਉਂਕਿ ਐਲੀਗੇਸ਼ਨ ਕੁਝ ਵੀ ਲੱਗਣ ਪਰ ਉਹਨਾਂ ਦੇ ਜਿਹੜੇ ਆਦੇਸ਼ ਹੁੰਦੇ ਨੇ ਕੋਈ ਵੀ ਸਿੱਖ ਹੋਵੇ ਸਿੱਖ ਟੀਚਰ ਦਾ ਹੋਵੇ ਖਾਸ ਤੌਰ ਤੇ ਜਦੋਂ ਪੰਥਕ ਪਾਰਟੀ ਦੇ ਨਾਲ ਜੁੜਿਆ ਹੁੰਦਾ ਉਹਨਾਂ ਨੂੰ ਡਿਨਾਈ ਤਾਂ ਨਹੀਂ ਕਰ ਸਕਦਾ ਆਪਾਂ ਪਹਿਲਾਂ ਜ਼ਿਕਰ ਕਰ ਰਹੇ ਸੀਗੇ ਕਿ ਸੁਖਬੀਰ ਬਾਦਲ ਨੇ ਜੇ ਕਹਿ ਦੇਣਗੇ ਕਿ ਨਹੀਂ ਤੁਸੀਂ ਕੋਈ ਸਿੱਖ ਰੈਲੀ ਨਹੀਂ ਕਰਨੀ ਤਾਂ ਫਿਰ ਸੁਖਬੀਰ ਬਾਦਲ ਨਹੀਂ ਕਰਨਗੇ ਉਹਨਾਂ ਦੇ ਕੋਲ ਕੋਈ ਬਦਲ ਬਾਕੀ ਨਹੀਂ ਹੋਏਗਾ ਅਪੀਲ ਕਰ ਸਕਦੇ ਹਾਂ ਜਥੇਦਾਰ ਸਾਹਿਬ ਨੂੰ ਜੇ ਉਹਨਾਂ ਨੇ ਫਿਰ ਵੀ ਨਾ ਮੰਨੇ ਤਾਂ ਫਿਰ ਉਹਨਾਂ ਦੇ ਕੋਲ ਬਦਲ ਨਹੀਂ ਹੋਏਗਾ ਹੁਣ ਗੱਲ ਇਹ ਹੈ ਕਿ ਵਾਕਈ ਹੀ ਡਾਇਰੈਕਟਲੀ ਇਹ ਸਕ੍ਰਿਪਟਿਡ ਸੀ ਕਿਉਂਕਿ ਮੈਂ ਬਕਾਇਦਾ ਸਵਾਲ ਪੁੱਛਿਆ ਰਾਜਾ ਵੜਿੰਗ ਨੂੰ ਕਿ ਤੁਸੀਂ ਕਹਿ ਰਹੇ ਹੋ ਕਿ ਆਦੇਸ਼ ਸਕ੍ਰਿਪਟਿਡ ਹੈ ਕਹਿੰਦੇ ਹਾਂ ਬਿਲਕੁਲ ਸਕ੍ਰਿਪਟਿਡ ਹੈ ਸਕ੍ਰਿਪਟਿਡ ਦਾ ਮਤਲਬ ਇਹ ਹੈ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਆਲ ਆਫ ਸਡਨ ਇੱਕ ਹਾਇਆ ਗਿਆ ਉੱਥੋਂ ਕਿ ਤੁਸੀਂ ਜਾ ਕੇ ਅਪੀਲ ਪਾਓ ਜਾਂ ਤੁਸੀਂ ਸੁਖਬੀਰ ਬਾਦਲ ਨੂੰ ਇਲੈਕਸ਼ਨ ਦੇ ਵਿੱਚ ਸਰਗਰਮੀ ਜਾਂ ਫਿਰ ਲੜਨ ਦੀ ਇਜਾਜ਼ਤ ਨਾ ਦੇਣਾ ਜੇ ਦਿੱਤੀ ਤਾਂ ਫਿਰ ਗਿੱਦੜਬਾਹਾ ਦੇ ਵਿੱਚ ਲੜਨਾ ਪਏਗਾ ਜੇ ਗਿੱਦੜਬਾਹਾ ਲੜੇ ਤਾਂ ਫਿਰ ਮਨਪ੍ਰੀਤ ਬਾਦਲ ਦੇ ਖਿਲਾਫ ਹੋ ਜਾਏਗਾ ਉਹ ਅਸੀਂ ਨਹੀਂ ਚਾਹੁੰਦੇ ਔਰ ਇਸ ਤਰੀਕੇ ਦੇ ਐਲੀਗੇਸ਼ਨ ਦੇਖੋ ਦੂਜੇ ਪਾਸੇ ਚੈਲੰਜ ਵੀ ਆ ਉਹ ਚਾਹੇ ਸੁਖਬੀਰ ਸਿੰਘ ਬਾਦਲ ਹੋਣ ਇੱਥੇ ਸੀ ਕਿ ਉਹ ਤਨਖਾਹੀਆਂ ਨਹੀਂ ਬਾਕੀ ਤਾਂ ਕੋਈ ਤਨਖਾਹੀਆਂ ਨਹੀਂ ਚਾਹੇ ਵਿਕਰਮ ਮਜੀਠੀਆ ਨੂੰ ਇੱਥੇ ਭੇਜੋ ਵਿਕਰਮ ਮਜੀਠੀਆ ਮੌਜੂਦਾ ਸਮੇਂ ਦੇ ਵਿੱਚ ਵਿਧਾਇਕ ਨਹੀਂ ਹੈਗੇ ਉਹਨਾਂ ਦੀ ਪਤਨੀ ਗਰੀਬ ਕੌਰ ਮਜੀਠੀਆ ਵਿਧਾਇਕ ਨੇ ਉਸ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਦਾ ਜ਼ਿਕਰ ਕਰ ਦਿੱਤਾ ਹਾਲਾਂਕਿ ਹਰਸਿਮਰਤ ਕੌਰ ਬਾਦਲ ਖੁਦ ਮੌਜੂਦਾ ਸਮੇਂ 'ਚ MP ਹੈਗੇ ਨੇ ਜਾਂ ਫਿਰ ਬਾਦਲ ਪਰਿਵਾਰ ਦੇ ਵਿੱਚੋਂ ਕੋਈ ਹੋਰ ਆ ਕੇ ਚੋਣ ਮੈਦਾਨ ਦੇ ਵਿੱਚ ਉੱਤਰ ਜਾਵੇ ਇਸ ਤਰੀਕੇ ਦੇ ਚੈਲੰਜ ਜ਼ਰੂਰ ਕੀਤੇ ਜਾ ਰਹੇ ਨੇ ਦੋਵੇਂ ਗੱਲਾਂ ਹੈਗੀਆਂ ਨੇ ਪੋਲੀਟਿਕਸ ਤਾਂ ਹੋ ਹੀ ਰਹੀ ਹੈ ਪਰ ਵੜਿੰਗ ਫੈਮਿਲੀ ਦੇ ਜ਼ਿਹਨ ਦੇ ਵਿੱਚ ਤੁਸੀਂ ਇਹ ਵੀ ਕਹਿ ਸਕਦੇ ਹੋ ਕਿਤੇ ਨਾ ਕਿਤੇ ਉਹ ਪੂਰੇ ਨੰਬਰ ਗੇਮ ਵੀ ਹੈਗੀ ਜੇ ਮਨਪ੍ਰੀਤ ਬਾਦਲ ਕਿਉਂਕਿ ਗਿੱਦੜਬਾਹੇ ਦੀ ਇੱਕ ਜਿਹੜੀ ਸੀਟ ਦਾ ਮੈਂ ਜ਼ਿਕਰ ਕਰ ਰਿਹਾ ਉੱਥੇ ਗਿੱਦੜਬਾਹੇ ਸ਼ਹਿਰ ਦੇ ਹਿੰਦੂ ਵੋਟਰ ਹੈਗੇ ਨੇ BJP ਨੂੰ ਉਮੀਦ ਹੈ ਕਿ ਸਾਡੇ ਪਾਸੇ ਭੁਗਤ ਜਾਣਗੇ ਲੋਕ ਸਭਾ ਚੋਣਾਂ 'ਚ ਹੰਸਰਾਜ ਹੰਸ ਦੇ ਬਹੁਤ ਵਿਰੋਧ ਦੇ ਵਿਚਾਲੇ 15-16 ਹਜ਼ਾਰ ਵੋਟਾਂ ਗਿੱਦੜਬਾਹਾ ਦੇ ਵਿੱਚ ਪੈ ਗਈਆਂ ਸੀ BJP ਨੂੰ ਉਸ ਤੋਂ ਬਾਅਦ ਉੱਥੇ ਡੇਰਾ ਫੈਕਟਰ ਇੱਕ ਬਹੁਤ ਵੱਡਾ ਹੈਗਾ ਡੇਰਾ ਫੈਕਟਰ ਨੇ ਹਰਿਆਣਾ ਦੇ ਵਿੱਚ ਬਹੁਤ ਕਹਿੰਦੇ BJP ਦੇ ਲਈ ਕੰਮ ਕੀਤਾ ਸਿੱਟਾ ਡੇਰੇ ਦਾ ਤਾਂ ਉਹ ਵੀ ਕਿਤੇ ਨਾ ਕਿਤੇ BJP ਨੂੰ ਉਮੀਦ ਹੋਏਗੀ ਤਾਂ ਇਹ ਦੋ ਐਂਗਲ ਹੋ ਗਏ ਉਸ ਤੋਂ ਬਾਅਦ ਜੇ ਅਕਾਲੀ ਦਲ ਦਾ ਕੋਈ ਉਮੀਦਵਾਰ ਜਾਂ ਬਾਦਲ ਪਰਿਵਾਰ ਦੇ ਵਿੱਚੋਂ ਕੋਈ ਨਹੀਂ ਉਤਰਦਾ ਤਾਂ ਮਨਪ੍ਰੀਤ ਬਾਦਲ ਨੂੰ ਇਹ ਵੀ ਉਮੀਦ ਹੋਏਗੀ ਕਿ ਜਿਹੜੇ ਅਕਾਲੀ ਦਲ ਦੇ ਵੋਟਰ ਆ ਉਹ ਵੀ ਮਨਪ੍ਰੀਤ ਬਾਦਲ ਵਾਲੇ ਪਾਸੇ ਭੁਗਤ ਸਕਦੇ ਤਾਂ ਇੱਕ ਨੰਬਰ ਗੇਮ ਹੈ ਰਾਜਾ ਵੜਿੰਗ ਕਹਿੰਦੇ ਹੋਏ ਨਜ਼ਰ ਆਏ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਉਹ ਕਹਿੰਦੇ ਕਿ ਜਿਹੜੇ ਆਦੇਸ਼ ਹੈ ਇਹ ਮਨਪ੍ਰੀਤ ਬਾਦਲ ਦੇ ਸਾਹਮਣੇ ਕੋਈ ਖੜਾ ਨਾ ਹੋਵੇ ਇਸ ਕਰਕੇ ਆਦੇਸ਼ ਦਵਾਏ ਗਏ ਅਕਾਲ ਤਖ਼ਤ ਸਾਹਿਬ ਤੋਂ ਕਿ ਸੁਖਬੀਰ ਸਿੰਘ ਬਾਦਲ ਚੋਣ ਮੈਦਾਨ 'ਚ ਨਾ ਉਤਰਨ ਦੇਖੋ ਪਹਿਲਾਂ ਤਾਂ ਬਹੁਤ ਮੰਦਭਾਗੀ ਗੱਲ ਹੈ ਕਿ ਰਾਜਾ ਵੜਿੰਗ ਜਿਹੜੇ ਆਪਣੇ ਆਪ ਨੂੰ ਇੱਕ ਸਿੱਖ ਮੰਨਦੇ ਨੇ ਤੇ ਉਹ ਅਕਾਲ ਤਖ਼ਤ ਸਾਹਿਬ ਬਾਰੇ ਐਸੀ ਸ਼ਬਦਾਵਲੀ ਵਰਤਣ ਕਿ ਅਕਾਲ ਤਖ਼ਤ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਸਕ੍ਰਿਪਟਿਡ ਆਦੇਸ਼ ਲੈ ਰਿਹਾ ਤਾਂ ਫਿਰ ਜੋ ਕੱਲ੍ਹ ਇਹਨਾਂ ਨੇ ਪਿਕਚਰਸ ਪੋਸਟ ਕੀਤੀਆਂ ਨੇ ਜਿੱਥੇ ਆਪਣੇ ਘਰੇ ਕਹਿੰਦੇ ਕਿ ਅਸੀਂ ਮਹਾਰਾਜ ਦਾ ਪ੍ਰਕਾਸ਼ ਕਰਾ ਕੇ ਅਸੀਂ ਇਲੈਕਸ਼ਨ ਸ਼ੁਰੂ ਕਰਦੇ ਹਾਂ ਫਿਰ ਉਹ ਬੇਮਾਇਨੇ ਹੋ ਜਾਂਦਾ ਸਾਰਾ ਕੁਛ ਅੱਜ ਪੰਜਾਬ ਦੇ ਹਾਲਾਤ ਕੀ ਨੇ ਅੱਜ ਪੰਜਾਬ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹਦਾ ਫੇਲੀਅਰ ਹੈ ਲੋਕਾਂ ਦਾ ਗੁੱਸਾ ਹੈ ਤੇ ਕਾਂਗਰਸ ਦਾ ਆਮ ਆਦਮੀ ਪਾਰਟੀ ਨਾਲ ਅਲਾਇੰਸ ਹੈ ਇੰਡੀਆ ਲੈਵਲ ਤੇ ਗੱਠਜੋੜ ਹੈ ਤੇ ਦੋਨੇ ਪਾਰਟੀਆਂ ਇਕੱਠੀਆਂ ਨੇ ਤੇ ਲੋਕਾਂ ਨੂੰ ਸਭ ਕੁਛ ਦਿਖਦਾ ਸੋ ਲੋਕਾਂ ਦੀ ਇੱਕੋ ਇੱਕ ਉਮੀਦ ਸ਼੍ਰੋਮਣੀ ਅਕਾਲੀ ਦਲ ਹੈ ਕਿਉਂਕਿ ਖੇਤਰੀ ਪਾਰਟੀ ਤੇ ਪੰਜਾਬ ਦੇ ਪੰਥਕ ਮੁੱਦਿਆਂ ਦੀ ਪਹਿਰੇਦਾਰੀ ਕਰਨ ਵਾਲੀ ਜਮਾਤ ਪਰ ਸ਼੍ਰੋਮਣੀ ਅਕਾਲੀ ਦਲ ਦੇ ਅੱਗੇ ਜਿਹੜਾ ਸੰਕਟ ਆ ਉਹ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਔਰ ਸ਼੍ਰੋਮਣੀ ਅਕਾਲੀ ਦਲ ਨੇ ਇਹ ਬੇਨਤੀ ਕੋਈ ਇਕੱਲੀ 22 ਤਰੀਕ ਵਾਲੇ ਵਫਦ ਨੇ ਨਹੀਂ ਕੀਤੀ ਉਸ ਤੋਂ ਪਹਿਲਾਂ ਵੀ 17 ਤਰੀਕ ਨੂੰ ਵੀ ਇੱਕ ਵਫਦ ਜਿਹਦੇ 'ਚ ਡਾਕਟਰ ਦਲਜੀਤ ਚੀਮਾ ਸਾਡੇ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਪੂੰਦੜ ਸਾਹਿਬ ਅਤੇ ਮੈਂ ਖੁਦ ਅਸੀਂ ਉਦੋਂ ਵੀ ਜਸਦਾਰ ਸਾਹਿਬ ਨੂੰ ਮਿਲ ਕੇ ਬੇਨਤੀ ਕੀਤੀ ਸੀ ਉਸ ਤੋਂ ਪਹਿਲਾਂ ਵੀ ਲਗਾਤਾਰ ਅਸੀਂ ਬੇਨਤੀ ਕਰਦੇ ਆ ਰਹੇ ਹਾਂ ਕਿ ਪੰਜਾਬ ਦੇ ਵਿੱਚ 4 ਬਾਈ ਇਲੈਕਸ਼ਨਾਂ ਉਹ ਆ ਸਕਦੀਆਂ ਨੇ ਫਿਰ 15 ਨੂੰ ਜਦੋਂ ਆਈਆਂ ਤਾਂ 17 ਨੂੰ ਕਿਹਾ ਕਿ 22 ਇਲੈਕਸ਼ਨ ਡਿਕਲੇਅਰ ਹੋ ਗਈ ਹੈ ਸੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਛੋਟ ਦਿੱਤੀ ਜਾਵੇ ਕਿ ਉਹ ਚੋਣਾਂ ਦੇ ਵਿੱਚ ਹਿੱਸਾ ਲੈਣ ਪਰ ਕੱਲ੍ਹ ਜੋ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਬਿਆਨ ਆਇਆ ਜਿਸ ਤਰੀਕੇ ਉਹਨਾਂ ਨੇ ਕਿਹਾ ਕਿ ਉਹ ਨਹੀਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲੈ ਸਕਦੇ ਤਾਂ ਉਹਦੇ ਨਾਲ ਗਿੱਦੜਬਾਹਾ ਖਾਸ ਕਰਕੇ ਔਰ ਸਾਰੇ ਪੰਜਾਬ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੈਡਰ ਹੈ ਵਰਕਰ ਹੈ ਅਤੇ ਪੰਜਾਬ ਦੇ ਲੋਕ ਨੇ ਉਹਨਾਂ 'ਚ ਇੱਕ ਮਾਯੂਸੀ ਹੈ ਕਿਉਂਕਿ ਸਾਰੇ ਇਹ ਗੱਲ ਜਾਣਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਤੋਂ ਅਗਰ ਚੋਣ ਲੜਦੇ ਉਹਨਾਂ ਦੀ ਜਿੱਤ 100% ਕੀ 200% ਯਕੀਨੀ ਹੈ ਇਹ ਤਾਂ ਅੰਦਰ ਬੈਠੇ ਖੁਸ਼ੀਆਂ ਮਨਾ ਰਹੇ ਨੇ ਰਾਜਾ ਵੜਿੰਗ ਅਤੇ ਡਿਪਟੀ ਢਿੱਲੋਂ
जब इन्हों पता लग्या कि अकाल तख्त साहब ने कहता चोण नहीं लड़नी, यह तो हूँ आके जे पोलीटल बयान ने दे रहे हैं, इन्होंने तो मूँह तो सिकरी आई पी सी, क्योंकि इन्हों पता कि साढ़े जे सियासी भविखो दाते ने, क्योंकि गिदड़बाहा सीट तो जदों भी बादल परिवार लड़े है उरों पांच बार मरूम जे मुख साडे मुख्यमंत्री साढ़े चीफ जे पैटर्न ने वो सरदार प्रकाश सिंह जी बादल पांच बार एम एल ए रहे, वो तो बाद मंत्री बादल साहब तकड़ी से उरों एम एल ए रहे, तो ये सीट बादल परिवार की सीट रही है। बादल परिवार चो कोई होर इलेक्शन लड़ गए, राजा वड़िंग कहते कि तनखाइया तो सुखबीर सिंह बादल को करार दिता गया, बादल परिवार चो कोई होर इनफैक्ट बिक्रमजीतिया कह दें, बेशक बिक्रमजीतिया माझे से इलेक्शन लड़ते हैं, कहते बिक्रमजीतिया आके लड़ लेने गिदड़ भाई। देखो श्रोमणी अकाली दल ने अज 12 बजे पार्टी की वर्किंग कमेटी की जिला जथेबंदी की जिला अधिकारियों की साढ़े जिहड़े हलका इंचार्ज उन्हां दी मीटिंग पार्टी के मुख दफ्तर च यही सारी चीज़ों का मंथन करन दी बुलाई है। सो यह पार्टी के विचारिया जाएगा कि मौजूदा हालातों च पार्टी को की स्टैंड लेना चाहिए, पार्टी को किस तरीके का अगला जिहड़ा जिस तरीके दे भी पार्टी की की पॉलिसी है की पार्टी दे ते की डिसीजन है, वो 12 बजे पार्टी की वर्किंग कमेटी दे विच विचारिया जाएगा, तो जिहड़ा सारा कुछ असीं मीडिया दे नाल शाम नूं साझा करांगे। डेफिनेटली कोर कमेटी की मीटिंग दे विच जिहड़ी है तुहाडी वर्किंग कमेटी की मीटिंग चलेगा, पर देखो लाइन सेम नजर आंदी है क्लेयर जी, जिहड़ी टिप्पणी ढिल्लों कह रहे सीगे कि मनप्रीत बादल नाल बहुत नेड़ता होगी, मनप्रीत बादल लोकां च जाके कह रहे हैं कि सुखबीर बादल नवें नाल ते होगी जिहड़ी है, उही लाइन जी लग रही है राजा वड़िंग भी। राजा वड़िंग टीम कहते हैं कि मनप्रीत बादल के लिए सब सैटिंग हुई भी है, दोवें आपस के नहीं लड़नगे, नहीं फिर अकाल तख्त साहब तो कहा दिता गया कि इलेक्शन नहीं लड़ सकते, नहीं तो फिर लड़ना। डिंपी डिंपी ढिल्लों तो कहते भी मैं पार्टी ता छी है कि मनप्रीत बादल में शामिल करा के उतो टिकट दिती जा रही है, हुण वो बयान कितने गया, ये तो फिर बड़ा साफ रस्ता हो गया सी, अगर इसे तरीके की मदद करनी थी डिंपी ढिल्लों तो चले गए थे, मनप्रीत बादल साहब को शामिल करा के कल टिकट दे दिंदा। सो ये जिहड़े बयान ने ये बेतुके बयान ये लोग दे रहे हैं, ये लोग सिर्फ से सिर्फ एक सियासत ये सारी चीज़ों के उत्ते कर रहे हैं। पर हाँ मैं फिर दोबारा कहूँगा कि जिस तरीके की टिप्पणी इन्होंने अकाल तख्त साहब से की, अकाल तख्त साहब को संज्ञान लेना चाहिए। कोर कमेटी की मीटिंग जो कि चर्चावं ये भी है ने, तुम डेफिनेटली जिक्र कर रहे हो कि शाम तक क्लीयर होएगा, इलेक्शन लड़न नूं लैके भी डिसीजन होना है या सीधा कैंडीडेट्स नूं लैके डिसीजन होना है, क्योंकि करीब करीब 24 घंटे ही हुण हैगे ने जदों नॉमिनेशन फाइल कीती जा सकी, अज और कल दा दिन है। गौरव जी जिहड़े हालात उत्पन्न होए ने, देखो पहला तां सरदार सुखबीर सिंह बादल नूं अज 55 दिन दे करीब हो गया तनखाइया करार दित्तिआं नूं, उहनां नूं कोई सज़ा नहीं लगी है, पर उस तों बाद एक हालात उत्पन्न होए जदों बाई इलेक्शन डिकलेयर होया, असी बार बार अकाल तख्त साहब नूं बेनती की और खास करके गल बड़े स्पष्ट तौर पर कही कि गिदड़बाहा दे लोग चाहते हैं कि सरदार सुखबीर सिंह बादल उत्थों चोण लड़न, और पंजाब दे लोग चाहते हैं क्योंकि जिहड़ी फौज हुंदी है फौज नूं जरनैल लीड करदा, जरनैल तो बिना फौजां डावांडोल ने, सो यह बेनती असी लाई सी, पर जिस तरीके के कल आदेश आए ने उहदे नाल सियासी घटनाक्रम भी बदलिया, सो उहदे करके अज पार्टी की मीटिंग सदी गई है, मीटिंग दे विच ही फैसला लिया जाऊगा कि पार्टी की अगली रणनीति की होगी। शुक्रिया अखिलेश सर, धन्यवाद साडे नाल जुड़न लई। जरा जिक्र सरब क्लीयर कहते हुए नजर आ रहे हैं, पूरे पॉइंट के उत्ते ने बहुत इंपॉर्टेंट पॉइंट है, वो कह रहे हैं कि जत्था साहब को राजा वड़िंग की स्टेटमेंट के उत्ते नोटिस लेना चाहिए कि वाकई ही हुण नोटिस लिया जाएगा, बहुत क्लीयर शब्दों के, देखो एक आम तौर पर कहा जाता कि बयान तोड़ मरोड़ के पेश कर दिता राजा वड़िंग जी, कहते नहीं पता, पर पॉइंट यह है कि राजा वड़िंग की जी स्टेटमेंट असं अपने दर्शकों को लगातार सुना रहे हैं, उस बहुत क्लीयर कट शब्दों में वो कह रहे हैं कि जथेदार, जो मैं होर के शब्दों के अपने दर्शकों तक गल पहुंचावा, वो कह रहे हैं कि जथेदार सुखबीर सिंह बादल होर वालों लगाए गए हैं, सुखबीर सिंह बादल के खिलाफ तो वो जा ही नहीं सकते, कि उन्होंने जो कहा कि आह आदेश दे दो, तो वो आदेश जथेदार साहब के वालों देते गए, यानी कि टोटली प्लैंड और स्क्रिप्टेड सी तरीके कि आखिर कितने तो लैके की कुछ करना है, तो इस करके वो इलेक्शन तो साइड होए ने या करवाए गए ने, ये एलीगेशन से सीरियस है, क्योंकि देखो असं भी इस खबर को चुक के दिखा रहे हैं, जो पूरी इंटरव्यू आप टीम से चलानी है, समझते हैं सारे कि जो अकाल तख्त साहब लैके कोई स्टेटमेंट दी जाती है वो अपने आप के खास तौर पर इलेक्शन के पूरे दौर के बहुत इंपॉर्टेंट हो जाती है। जी चलो बहुत बहुत शुक्रिया गौरव, सानू तमाम जानकारी देने ते न्यूज़ 18 ते राजा वड़िंग दे एक वड्डा बयान स्टेटमेंट दिता गया है, आओ ओ बयान दोबारा सुने ते की कुछ राजा वड़िंग कहंदे होए नजर आ रहे हैं। बेनती कर दी है, मैं बेनती कर दी है बादल परिवार नू, मैं सुखबीर वीर जी नू ते साडे भैन जी नू हरसिमरत कौर जी नू, साढ़े बीबा जी ये सत्कार योग है, मेरे तो उम्र च भी वड्डे ने, मैं बेनती करती हूँ कि बाई जी चोण आके जरूर लड़िया जी, प्लीज़ चोण जरूर लड़िया जी,
वेखो जित्तां हारां बणियां आई हैं, पंजाब दे लोगों ने तुहानूं बहुत कुछ बख्शिया है, बड़ियां राजगद्दियां बख्शियां, बड़ा मान सम्मान बख्शिया है। मैं बड़े सत्कार पूर्वक परिवार नूं बेनती करदी हां कि तुहाडे कोल अकाली दल दी प्रधानगी है, मैदान छड के भजना जाया जी। सुखबीर बादल तां नहीं लड़ पाणगे, ओह तां अकाल तख्त साहब ने इजाजत नहीं दित्ती। हां, अकाल तख्त जी ने नहीं इजाजत दित्ती, कौन है प्रधान? अज अचनचेत एक दिन पहला अकाल तख्त साहब दा असीं सन्मान करदे हां, लेकिन अकाल तख्त साहब ते जिहड़े फरमान जारी करदे ने लोग, ओह सुखबीर बादल दे लोग ने। अकाल तख्त दा सन्मान है, लेकिन अकाल तख्त ते जिहड़े लोग फरमान जारी करदे ने ओह सुखबीर सिंह बादल है। ਉਹ ਉੱਥੇ ਵੈਸੇ ਹੀ ਜੋ ਮਰਜ਼ੀ ਤੈਅ ਕਰ ਲੈਂਦੇ ਨੇ। ਉਹਨਾਂ ਨੇ ਕਿਹਾ ਕਿ ਹੁਣ ਆਲ ਆਫ ਸਡਨ ਤੁਸੀਂ ਇਹ ਲਿਖਦੇ ਹੋ ਕਿ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆਂ ਕੋਈ ਹੋਰ ਤਾਂ ਨਹੀਂ ਕਰਾਰ, ਸੁਖਬੀਰ ਸਿੰਘ ਬਾਦਲ ਕਰਾਰ ਹੈ, ਹਰਸਿਮਰਤ ਜੀ ਨੂੰ ਲੜਾ ਦਿਓ, ਮਜੀਠਾ ਸਾਹਿਬ ਨੂੰ ਲੜਾ ਦਿਓ, ਤੁਸੀਂ ਚਾਰੇ। ਮੇਰੇ ਕਹਿਣ ਦਾ ਮਤਲਬ ਹੈ ਅਕਾਲੀ ਦਲ ਦਾ ਪ੍ਰਧਾਨ, ਜਾਂ ਤੁਸੀਂ ਸ਼ਰੇਆਮ ਕਹਿ ਦਿਓ ਯਾਰ ਅਸੀਂ ਲੋਕਾਂ ਨੂੰ ਹੁਣ ਬੇਵਕੂਫ ਬਣਾ ਰਹੇ ਹਾਂ, ਅਸੀਂ ਇਕੱਠੇ ਹਾਂ, ਅਸੀਂ ਮਨਪ੍ਰੀਤ ਬਾਦਲ ਦੇ ਖਿਲਾਫ ਨਹੀਂ ਲੜਾਂਗੇ ਚੁਣਾਵ। ਮੇਰੀ ਪ੍ਰੋਬਲਮ ਬਾਦਲਸ ਨਾਲ ਨਹੀਂ ਹੈ, ਮੇਰੀ ਪ੍ਰੋਬਲਮ ਇਹ ਹੈ ਕਿ ਮੈਂ ਬਾਦਲਸ ਦੀਆਂ ਜਿਹੜੀਆਂ ਚਲਾਕੀਆਂ ਹੈ ਉਹ ਉਜਾਗਰ ਕਰਨ ਲੱਗ ਪਿਆ। ਇਹ ਕੰਮ ਨਹੀਂ ਚੱਲੇਗਾ, ਤੁਹਾਨੂੰ ਲੱਗਦਾ ਆਦੇਸ਼ ਸਕ੍ਰਿਪਟਡ ਹੈ? 100% ਸਕ੍ਰਿਪਟਡ ਤੁਹਾਨੂੰ ਨਹੀਂ ਲੱਗਦਾ? ਸ਼ੁਕਲਾ ਜੀ ਤੁਹਾਨੂੰ ਦੱਸ ਦਿਓ, ਦਿਲ ਤੇ ਹੱਥ ਰੱਖ ਕੇ ਦੱਸ ਦਿਓ ਕਿ ਸਕ੍ਰਿਪਟਡ ਨਹੀਂ ਹੈ। ਤੁਸੀਂ ਦਿਲ ਤੇ ਹੱਥ ਰੱਖ ਕੇ ਕਹਿ ਦਿਓ ਕਿ ਸਕ੍ਰਿਪਟਡ ਨਹੀਂ ਹੈ ਸਟੋਰੀ, ਕਿ ਬਾਦਲ ਪਰਿਵਾਰ, ਮੈਂ ਤਾਂ ਕਹਿੰਦਾ ਕਿ ਲੜਨਾ ਚਾਹੀਦਾ ਉਹਨਾਂ ਨੂੰ। ਗਿੱਦੜਬਾ ਇੱਥੇ ਵੱਡੇ ਵੱਡੇ ਪੋਸਟਰ ਲਾਏ, ਇੱਥੇ ਸੁਖਬੀਰ ਮੈਡਮ ਨੂੰ ਹਰਸਿਮਰਤ ਕੌਰ ਨੂੰ ਇੰਚਾਰਜ ਲਾਤਾ। ਆਲ ਆਫ ਸਡਨ ਜਦੋਂ ਵੇਖਿਆ ਮਾਮਲਾ ਸਾਰਾ, ਦੋਨਾਂ ਦੀ ਸੈਟਿੰਗ ਹੋਈ ਕਿ ਯਾਰ ਤੁਹਾਡਾ ਵੀ ਬੁਰਾ ਹਾਲ ਹੋਊਗਾ, ਮੇਰਾ ਵੀ ਬੁਰਾ ਹਾਲ ਹੋਊਗਾ, ਆਪਾਂ ਐਂ ਕਰੀਏ ਇਕੱਠੇ ਰਹੀਏ, ਕੁਝ ਨਾ ਕੁਝ ਸਾਡੀ ਜ਼ਿੰਦਗੀ ਜ਼ਮਾਨਤ ਜ਼ਬਤ ਹੋਣ ਤੋਂ ਸ਼ਾਇਦ ਬਚ ਜਾਵੇ। ਸੋ ਇਹ ਪਲੈਨਿੰਗ ਦੇ ਅਧੀਨ ਹੋਇਆ ਬ੍ਰਦਰ ਸਾਰਾ ਕੁਛ। ਐਂਡ ਅੱਜ ਦੇ ਨਹੀਂ, ਬਾਦਲ ਸਾਹਿਬ ਤਾਂ ਇਸ ਗੱਲ ਦੇ ਮਾਹਿਰ ਨੇ, ਬਾਦਲ ਪਰਿਵਾਰ ਸੈਟਿੰਗ ਕਰਨ ਦੇ ਵਾਸਤੇ। ਬੇਨਤੀ ਕਰਦੀ ਹਾਂ, ਅਤੇ ਸਾਡੇ ਨਾਲ ਚਰਨਜੀਤ ਸਿੰਘ ਬਰਾੜ ਜੁੜੇ ਹੋਏ ਨੇ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਨੇ। ਸਰ ਬਹੁਤ ਬਹੁਤ ਸਵਾਗਤ ਤੁਹਾਡਾ ਨਿਊਜ਼ 18 ਪੰਜਾਬ 'ਤੇ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਇੱਕ ਵੱਡਾ ਬਿਆਨ ਸਟੇਟਮੈਂਟ ਦਿੱਤੀ ਗਈ ਹੈ ਕਿ ਜੋ ਸਿੰਘ ਸਾਹਿਬਾਨਾਂ ਦੇ ਵੱਲੋਂ ਆਦੇਸ਼ ਸੁਖਬੀਰ ਸਿੰਘ ਬਾਦਲ ਦੇ ਬਾਬਤ ਜਾਰੀ ਕੀਤੇ ਜਾ ਰਹੇ ਨੇ ਉਹ ਸਕ੍ਰਿਪਟਡ ਨੇ, ਕਿਤਨਾ ਕਿਤੇ ਹੋਣੇ ਵੀ ਜੋ ਲੇਟੈਸਟ ਆਦੇਸ਼ ਉਹਨਾਂ ਦੇ ਵੱਲੋਂ ਜਾਰੀ ਕੀਤਾ ਗਿਆ। ਮਨਪ੍ਰੀਤ ਸਿੰਘ ਬਾਦਲ ਨੂੰ ਸਪੋਰਟ ਕਰਨ ਦੇ ਚੱਲਦੇ ਹੀ ਆਦੇਸ਼ ਉੱਥੋਂ ਦਵਾਇਆ ਗਿਆ ਹੈ ਉਹਨਾਂ ਦੇ ਵੱਲੋਂ। ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ ਤਨਖਾਹੀਆਂ ਤਾਂ ਸੁਖਬੀਰ ਸਿੰਘ ਬਾਦਲ ਕਰਾ ਦਿੱਤੇ ਗਏ ਨੇ, ਅਤੇ ਚੋਣ ਮੈਦਾਨ 'ਚ ਆ ਕੇ ਬਿਕਰਮ ਸਿੰਘ ਮਜੀਠੀਆ ਅਤੇ ਹਰਸਿਮਰਤ ਕੌਰ ਬਾਦਲ ਵੀ ਉੱਥੋਂ ਚੋਣ ਲੜ ਸਕਦੇ ਨੇ। ਪ੍ਰਭਜੋਤ, ਮੈਂ ਇਸ ਗੱਲ ਦੇ ਵਿੱਚ ਹੈਰਾਨ ਪਰੇਸ਼ਾਨ ਹੈ ਕਿ ਕਾਂਗਰਸ ਦੇ ਪ੍ਰੈਜ਼ੀਡੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਤਾਂ ਹੋ ਸਕਦਾ ਹੈ ਕਿ ਜਿਹੜੀ ਸਿੱਖੀ ਮਾਣ ਮਰਿਆਦਾ ਉਹਦਾ ਨਾ ਮਤਲਬ ਗਿਆਨ ਹੋਵੇ, ਪਰ ਮੇਰਾ ਜਿਹੜਾ ਤੁਹਾਨੂੰ ਲੱਗਦਾ ਕਿ ਇਹ ਆਦੇਸ਼ ਸਕ੍ਰਿਪਟਡ ਨੇ? ਤੁਸੀਂ ਪਹਿਲਾਂ ਮੇਰੀ ਗੱਲ ਤਾਂ ਪੂਰੀ ਹੋ ਲੜ ਦਿਓ ਨਾ, ਮੈਂ ਤੁਹਾਡੀ ਗੱਲ ਦਾ ਜਵਾਬ ਦੇਊਂਗਾ ਜਦੋਂ ਮੈਂ ਬੋਲ ਹਟੂੰਗਾ ਉਦੋਂ, ਜੇ ਨਾ ਜਵਾਬ ਮਿਲਿਆ ਤਾਂ ਮੈਨੂੰ ਦੇ ਦਿਓ। ਇੱਕ ਗੱਲ, ਸਕ੍ਰਿਪਟਡ ਹੁੰਦੇ ਰਹੇ ਆ ਇਸੇ ਕਰਕੇ ਹੀ ਅੱਜ ਇਲਜ਼ਾਮ ਲੱਗਦੇ ਆ। ਅੱਜ ਕੁਦਰਤੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਬਾਕੀ ਜਥੇਦਾਰ ਸਾਹਿਬਾਨਾਂ ਨੇ ਸਖ਼ਤ ਸਟੈਂਡ ਲਿਆ ਹੈ ਤੇ ਅੱਜ ਤੇ ਉਲਟਾ ਸ਼ਲਾਘਾ ਕਰਨੀ ਬਣਦੀ ਹੈ। ਇੱਕ, ਪਰ ਮੇਰਾ ਸਵਾਲ ਇਹ ਹੈ ਕਿ ਪੰਥਕ ਪਾਰਟੀ ਦਾ ਪ੍ਰਧਾਨ ਹੋਵੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਿੱਖ ਰਹਿਤ ਮਰਿਆਦਾ ਦਾ ਇੰਨਾ ਗਿਆਨ ਨਹੀਂ ਵੀ ਤਨਖਾਹੀਆ ਕੀ ਹੁੰਦਾ। ਇਲੈਕਸ਼ਨ ਲੜਨ ਤੋਂ ਭੱਜਣਾ ਇਹਨਾਂ ਨੇ ਵੈਸੇ ਹੀ ਸੀਗਾ, ਔਰ ਇਹ ਪਹਿਲੀ ਪਿਛਲੀ ਕੋਰ ਕਮੇਟੀ ਦੇ ਵਿੱਚ ਫੈਸਲਾ ਹੋ ਗਿਆ ਸੀ ਕਿ ਇਲੈਕਸ਼ਨ ਨਹੀਂ ਲੜਨਾ, ਉੱਥੇ ਡਿਊਟੀਆਂ ਲੱਗੀਆਂ ਵਾਲੇ ਲੋਕ ਵਾਪਸ ਭੇਜਦੇ ਸੀਗੇ। ਪਰ ਹੁਣ ਵੀ ਅਕਾਲ ਤਖ਼ਤ ਸਾਹਿਬ ਦੀ ਦੁਰਵਰਤੋਂ ਕੀਤੀ ਗਈ ਕਿ ਅਕਾਲ ਤਖ਼ਤ ਸਾਹਿਬ ਕਵੇ ਵੀ ਅਸੀਂ ਲੜਨਾ ਹੈ ਕਿ ਨਹੀਂ ਲੜਨਾ। ਤਨਖਾਹੀਆ ਬੰਦਾ ਕਿਸੇ ਤਨਖਾਹੀਏ ਹੋਰ ਕਿਸੇ ਇਨਸਾਨ ਨਾਲ ਸਿੱਖ ਨਾਲ ਵਰਤ ਨਹੀਂ ਸਕਦਾ, ਜਿਹੜਾ ਉਹਦੇ ਨਾਲ ਵਰਤੇਗਾ ਉਹ ਵੀ ਤਨਖਾਹੀਆ ਹੋ ਜਾਂਦਾ। ਇਸ ਗੱਲ ਦਾ ਤਾਂ ਇੱਕ ਸਧਾਰਨ ਅੰਮ੍ਰਿਤਧਾਰੀ ਸਿੱਖ ਨੂੰ ਪਤਾ, ਪੰਥਕ ਪਾਰਟੀ ਦੇ ਪ੍ਰਧਾਨ ਨੂੰ ਕਿਉਂ ਨੀ ਪਤਾ? ਕਿਉਂਕਿ ਜਾਣ ਬੁੱਝ ਕੇ ਮਿਸਯੂਜ਼ ਕਰਨਾ ਚਾਹੁੰਦੇ ਆ ਹਲੇ ਵੀ, ਜਿਹੜਾ ਕਿ ਬੜਾ ਮੰਦਭਾਗਾ ਦੌਰ ਚੱਲ ਰਿਹਾ। ਕਿਉਂਕਿ ਤਨਖਾਹੀਆ ਨਾ ਪਹਿਲਾਂ ਇਲੈਕਸ਼ਨ ਲੜ ਸਕਦਾ ਸੀ, ਨਾ ਕੋਈ ਇਜਾਜ਼ਤ ਮਿਲ ਸਕਦੀ ਸੀ, ਇਹ ਸਿਰਫ ਤੇ ਸਿਰਫ ਇਲੈਕਸ਼ਨ ਤੋਂ ਭੱਜਣ ਲਈ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਵਿਚਾਲੇ ਖੜਾ ਕੀਤਾ ਲਿਆ। ਚਰਨਜੀਤ ਜੀ, ਇੱਕ ਹੋਰ ਗੱਲ ਦਾ ਜ਼ਿਕਰ ਜੋ ਹੈ ਰਾਜਾ ਵੜਿੰਗ ਦੇ ਵੱਲੋਂ ਕੀਤਾ ਗਿਆ ਕਿ ਬਾਦਲ ਪਰਿਵਾਰ ਸੈਟਿੰਗ ਦੇ ਲਈ ਮਾਹਰ ਹੈ, ਕਿਸ ਸੈਟਿੰਗ ਦੀ ਉਹ ਗੱਲ ਕਰ ਰਹੇ ਨੇ? ਦੇਖੋ, ਸੈਟਿੰਗ ਤਾਂ ਪਿਛਲੇ ਦਿਨਾਂ 'ਚ ਉਹਨਾਂ ਨਾਲ ਵੀ ਹੋਈ ਦਾ ਰੌਲਾ ਪਿਆ ਸੀਗਾ, ਇਸ ਕਰਕੇ ਉਹਨਾਂ ਨੂੰ ਸ਼ਾਇਦ ਜ਼ਿਆਦਾ ਗਿਆਨ ਹੋਵੇ, ਮੈਂ ਤਾਂ ਕੋਈ ਉਹਦੇ 'ਤੇ ਗੱਲ ਨਹੀਂ ਕਰੂੰਗਾ। ਪਰ ਪੋਲਿਟਿਕਸ ਦੇ ਵਿੱਚ ਜਿਸ ਕਿਸਮ ਦਾ ਨਿਘਾਰ ਆਈ ਜਾਂਦਾ ਪ੍ਰਭਜੋਤ, ਚੰਗੇ ਪੜ੍ਹੇ ਲਿਖੇ ਸਿਆਣੇ ਤੇ ਇਮਾਨਦਾਰ ਬੰਦੇ ਤਾਂ ਹੀ ਇਹਦੇ 'ਚੋਂ ਪਿੱਛੇ ਹਟ ਰਹੇ ਆ, ਕਿ ਹਰ ਥਾਂ ਹੀ ਸੈਟਿੰਗ ਕਰੀ ਜਾਂਦਾ, ਹਰ ਪਾਰਟੀ ਹਰ ਲੀਡਰ ਹੀ ਸੈਟਿੰਗ ਕਰੀ ਜਾਂਦਾ। ਇਸ ਕਰਕੇ ਇਹਦੇ 'ਚ ਤਾਂ ਕੋਈ ਦੋ ਰਾਇ ਨਹੀਂ, ਸਿਆਸਤ ਦੇ ਵਿੱਚ ਲੜਾਈ ਦੇ ਵਿੱਚ ਸਭ ਕੁਛ ਜਾਇਜ਼ ਮੰਨਦੇ ਆ ਲੋਕ। ਪਰ ਮੈਂ ਇਹ ਬੇਨਤੀ ਕਰਾਂ ਕਿ ਅੱਜ ਅਕਾਲੀ ਦਲ ਦਾ ਵਜੂਦ ਜਿਹੜਾ ਹੈਗਾ ਉਹ ਦਾਅ ਤੇ ਲੱਗਿਆ ਹੋਇਆ,
ਮੈਨੂੰ ਨਹੀਂ ਪਤਾ ਇਹ ਖਬਰ ਸੱਚ ਹੈ ਕਿ ਝੂਠ ਹੈ। ਹੁਣੇ ਹੁਣੇ ਸੋਸ਼ਲ ਮੀਡੀਆ ਤੇ ਖਬਰ ਮਿਲੀ ਹੈ ਕਿ ਜਿਹੜੇ ਸਾਡੇ ਸੋਹਣ ਸਿੰਘ ਠੰਡਲ ਨੇ ਸਾਬਕਾ ਮੰਤਰੀ, 4 ਵਾਰਾਂ ਦੇ MLA, 2 ਵਾਰਾਂ ਦੇ, 3 ਵਾਰਾਂ ਦੇ MP ਦੇ ਕੈਂਡੀਡੇਟ ਔਰ 2 ਵਾਰਾਂ ਦੇ ਵਜ਼ੀਰ, ਉਹ ਕਹਿੰਦੇ ਭਾਰਤੀ ਜਨਤਾ ਪਾਰਟੀ 'ਚ ਜੁਆਇਨ ਕਰਨ ਦੀ ਖਬਰ ਉੱਡੀ ਹੈ। ਤੇ ਜਿਹੜੀ ਜੇ ਇਹ ਸੱਚ ਹੋਈ ਤੇ ਅੱਜ ਦੀ ਵਰਕਿੰਗ ਕਮੇਟੀ 'ਚ ਸਾਰੇ ਬੈਠੇ ਮੈਂਬਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਖੜੇ ਹੋ ਕੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰੋ ਕਿ ਤੁਸੀਂ ਪਾਰਟੀ ਛੱਡ ਕੇ ਪਾਸੇ ਹੋ, ਕੋਈ ਪ੍ਰੈਜ਼ੀਡੀਅਮ ਬਣਾਓ, ਕੋਈ ਕੁਛ ਕਰੋ ਤਾਂ ਕਿ ਪਾਰਟੀ ਬਚ ਸਕੇ, ਕਿਉਂਕਿ ਪਾਰਟੀ ਦਾ ਤਾਂ ਸੱਤਿਆਨਾਸ਼ ਫਿਰ ਗਿਆ ਅੱਜ ਦੀ ਦਿਹਾੜੀ। ਜੇ ਜਿਹੜੀ ਸਾਡੀ ਪੰਜਾਬ ਦੀ ਰੀਜਨਲ ਪਾਰਟੀ ਹੈ, ਪਹਿਲਾਂ ਅਸੀਂ ਚੰਡੀਗੜ੍ਹ ਛੱਡਿਆ, ਫਿਰ ਅਸੀਂ ਜਲੰਧਰ ਇਲੈਕਸ਼ਨ ਛੱਡਿਆ, ਹੁਣ 4 ਇਹ ਛੱਡੇ, ਗਾਂ 5 ਕਾਰਪੋਰੇਸ਼ਨ ਤੇ 42 ਮਿਊਂਸੀਪਲ ਕਮੇਟੀਆਂ, ਫਿਰ ਉਹ ਵੀ ਛੱਡ ਦਿਓ। ਇਹਦਾ ਮਤਲਬ ਸੁਖਬੀਰ ਸਿੰਘ ਬਾਦਲ ਤਾਂ ਨਹੀਂ ਇਕੱਲੇ ਪਾਰਟੀ, ਪਾਰਟੀ ਤਾਂ ਲੋਕਾਂ ਦੀ ਹੁੰਦੀ ਹੈ, ਪਰ ਜਿਵੇਂ ਪ੍ਰਾਈਵੇਟ ਲਿਮਿਟਡ ਕੰਪਨੀ ਦੇ ਤੌਰ ਤੇ ਪੇਸ਼ ਕੀਤਾ ਜਾ ਰਿਹਾ, ਫਿਰ ਲੋਕ ਆਪੇ ਛੱਡ ਕੇ ਬਾਹਰ ਹੋ ਰਹੇ ਆ, ਇਸੇ ਕਰਕੇ ਪਾਰਟੀ ਦਾ ਨੁਕਸਾਨ ਹੈ। ਮੈਂ ਤਾਂ ਤੁਹਾਡੇ ਜ਼ਰੀਏ ਹੁਣ ਵੀ ਹੱਥ ਬੰਨ ਕੇ ਬੇਨਤੀ ਕਰਦਾ ਪ੍ਰਧਾਨ ਸਾਹਿਬ, ਪਾਰਟੀ ਦਾ ਨਾ ਨੁਕਸਾਨ ਕਰੋ, ਪਾਰਟੀ ਨੇ ਬਹੁਤ ਕੁਛ ਦਿੱਤਾ ਆਪਾਂ ਨੂੰ ਸਾਰਿਆਂ ਨੂੰ, ਕਿਰਪਾ ਕਰਕੇ ਕੋਈ ਸਿਹਰਤ ਬੰਦੇ ਸਾਰੇ ਜਿਹੜੇ ਸਾਂਝੇ ਅੱਗੇ ਲਾਓ, ਕੋਈ ਪ੍ਰੈਜ਼ੀਡੀਅਮ ਬਣਾਓ ਤਾਂ ਕਿ ਪਾਰਟੀ ਬਚ ਸਕੇ।